हेलो एवरीवन, आई एम साक्षी एंड यू आर वाचिंग मेहनती बच्चे। सो ये वीडियो तो एक इंपॉर्टेंट इन्फॉर्मेशन देने के लिए बनाई जा रही है। रिसेंटली न्यूज आ रही थी कि जेडे पीपीएससी के चेयरमैन है उन्होंने जल्दी ही सिलेक्ट किया जाएगा। 3 कैंडिडेट से नाम आ रहे थे चेयरमैन के लिए। सो तुसी उन्हें एक्सपेक्ट कर सकते हो कि पीपीएससी के जेडे एग्जाम की प्रोसैसिंग हजे तक रुकी हुई थी वो जल्दी ही स्टार्ट होने वाली है। अगर आप गल करिए नैब तहसीलदार एग्जाम की, तो काफी देर तो जो एग्जाम है लटकया हुआ है। अगर ऑफिशियल नोटिफिकेशन तुसी देखोगे तो फेब 2021 लिखा हुआ है कि उदो एग्जाम कंडक्ट होगा, बट हजे तक एग्जाम कंडक्ट नहीं होया। बट हुन क्योंकि पीपीएससी के चेयरमैन नू जल्दी ही सिलेक्ट किया जाऊगा तो पता भी नहीं लगना कि एग्जाम कदों हो गया। ओके, सो बेटर यही है कि तुसी हुनी तो इहदी तैयारी करनी स्टार्ट कर दो। बहुत सारे स्टूडेंट्स की डिमांड आ रही थी कि नैब तहसीलदार लई भी स्पेशल कोर्स है जिहड़ा लॉन्च किया जाए। सो हुन आपां गल करदे हां पीपीएससी का जिहड़ा ऑनलाइन कोर्स है उहदे बारे। सब तो पहला पॉइंट ते जेड़ा सब तो इंपॉर्टेंट पॉइंट है कि जेड़ा ये कोर्स है वो बिल्कुल एग्जाम ओरिएंटेड है। अगर तुसी नैब तहसीलदार दी ऑफिशियल नोटिफिकेशन देखोगे तो उहदे विच कुछ उन्होंने खास सिलेबस मेंशन नहीं किया होया। जस्ट उन्होंने एवं लिखा है कि रीजनिंग ते जेड़े मैथ्स है वो 40 क्वेश्चन आएंगे उहदे, ते बाकी जेड़ा जीके वाला पोर्शन है उहदे 80 क्वेश्चन आएंगे। होर कुछ भी मेंशन नहीं हैगा। ओके, सो जेड़ा कोर्स है उहदे विच आपां उह सारियां चीजां कवर करांगे जिहड़ियां पीपीएससी दे एग्जाम्स च पुछियां जांदियां ने। जिवें कि रीसेंटली अगर आपां गल करिए कोऑपरेटिव इंस्पेक्टर दा एग्जाम होया, सीनियर असिस्टेंट दा एग्जाम होया सी। ओके, सो इहदे विच आपां जो भी पीपीएससी पुछदा है, जो भी क्वेश्चन आते हैं जिहड़े जिहड़े सब्जेक्ट्स तो, वह सारे आपां डिस्कस करांगे। एक गल मैं तुहानूं होर कहना चाहनी हां कि जिहड़ा इह कोर्स है उह तुहाडा नैब तहसीलदार एग्जाम च तां हैल्प करूगा ही, बाकी जिहड़े होर एग्जाम्स जो कि उम्मीद हैगी है कि निकलणगे जल्दी ही, जिवें कि सीनियर असिसटेंट का एग्जाम हो गया, कोऑपरेटिव इंस्पैक्टर का एग्जाम हो गया, उहदे विच भी तुहाडे कोर्स है जिहड़ा उह कम आएगा। बिकॉज पीपीएससी का जिहड़ा सिलेबस है ना स्पैसिफिक हुंदा है, ते सारे एग्जाम्स दे विच उही सिलेबस रहिंदा, कोई ज़्यादा चेंज नहीं करदे हैगे अपना सिलेबस। सो पहली गल तो यह कि जिहड़ा कोर्स है बिल्कुल एग्जाम स्पैसिफिक है। सैकेंड चीज जिहड़ा उन्हें कोर्स है वह किवें मैं तुहानूं प्रोवाइड करूंगी। देखो इहदे विच डेली बेसिस ते तुहानूं दो लैक्चर्स है जिहड़े वह प्रोवाइड किए जाएंगे। एक लैक्चर आऊगा सुबह दे 11 बजे, तो दूसरा लैक्चर आऊगा शाम नूं 6 बजे। जिहड़े लैक्चर्स है वह तुहाडी ईमेल आई डी के उपर लिंक्स आएंगे, तो दैन तुसीं यूट्यूब के उपर वह लिंक्स नूं उहदे उपर क्लिक करके देख सकदे हो। ओके, तो एक होर गल मेरी तरफ तो थोनू 11 ते 6 बजे मिलनगे। तुसी जदों भी थोनू सहूलत मिलती है तुसी जदों मर्जी अपने शेड्यूल दे अकॉर्डिंग उन्हें देख सकते हो। ओके, तो लैक्चर के नाल ही थोनू नोट्स मिलनगे जो कि पीडीएफ दे फॉर्म च होंगे। जो भी लैक्चर च पढ़ाया जाऊगा वह सारा थोनू नोट्स ही फॉर्म च प्रोवाइड किया जाऊगा, ताकि थोड़ा नोट मेकिंग च कोई भी टाइम है जो वेस्ट ना हो। ओके, सो नैक्सट आप गल करते हैं कि किन्ने ड्यूरेशन का कोर्स है। देखो ये कोर्स का जो मेन मकसद है वह हैगा सिलेबस कंप्लीट करवाना, ताकि नैब तहसीलदार के एग्जाम नू क्रैक कर पाओ। सो मैं अपनी तरफ तो कोशिश करूंगी कि जो कोर्स है वह लगभग 45 डेज च कंप्लीट कर दा, ताकि रिविजन का भी इनफ टाइम मिल जाए, तो थोड़ा कोई प्रॉब्लम ना आए पेपर तो पहला तैयारी करने के। एक होर चीज मैं इनकलूड की हैगी टेस्ट सीरीज। ओके, टेस्ट सीरीज भी ये इनकलूड की गई है ताकि थोड़ी अच्छी खासी प्रैक्टिस हो जाए। वैसे वीकली बेसिस से भी आपां इहदे विच टेस्ट है जिहड़े कंडक्ट करांगे, जो भी आपां ने वीक च पढ़िया होगा वह सारे की थोड़ी अच्छे तरीके नाल रिविजन हो जाऊगी, तो थोड़ा कोई भी प्रॉब्लम नहीं आऊगी। हुण आपां गल करदे हां कि कहड़े कहड़े सबजैक्ट्स इहदे विच इनकलूड किए गए हैं। जिवें कि मैं तुहानूं दस्सिया कि रीजनिंग ते मैथ्स दे 40 क्वेश्चन आ रहे हैं। सो रीजनिंग दे सारे टॉपिक्स आपां कवर करांगे, मैथ्स दे सारे टॉपिक्स कवर करांगे। वो थोनू हुनी वीडियो दे विच आपां थोड़ी देर तक वो देखांगे कि केड़े केड़े टॉपिक्स इहदे विच इंक्लूड होणगे। उस तो इलावा अगर मैं जीके दी गल करां तां करंट अफेयर्स इहदे विच इंक्लूड होणगे। 2021 तो करांगे आपां जनवरी, ओके, जब तक एग्जाम नहीं हुंदा उद तक दे सारे करंट अफेयर्स इहदे विच इंक्लूड होणगे। दैन अगर आपां सबजैक्ट्स की गल करिए तां पॉलिटी, हिस्टरी, उस तो इलावा साइंस, इकनोमिक्स, जोग्राफी, इनवायरमेंट, ते जिहड़ा पंजाब जीके दा पोर्शन है, जिहड़े जिहड़े टॉपिक्स भी क्वेश्चन पुछे जांदे आ, वो सारा कुछ इहदे विच कवर होगा। सो यानी कि कहने का मतलब यह है कि फुल फ्लैज कोर्स है। अगर तुसी कोर्स नूं अच्छे तरीके नाल देखदे हो, समझदे हो, प्रैक्टिस करदे हो, तां तुहानूं कितों भी कुछ होर पढ़न की जरूरत नहीं पएगी। तुहाडे एग्जाम की प्रैपरेशन एक कोर्स नाल ही बहुत अच्छे तरीके नाल हो जाएगी। तो अगर आप गल करिए चार्जिज की, तो जिहड़े दे चार्जिज है बहुत ज्यादा नॉमीनल रखे गए ने। एक कोर्स बारे डिटेल्स लैन लई तुसी इत्थे तुहानूं नीचे नंबर नजर आ रहे होंगे उत्थे व्हाट्सएप कर सकते हो, या फिर जनवरी 2021 तो लैके करंट अफेयर्स प्रोवाइड कराऊंगी, ठीक है।
जो भी इंपॉर्टेंट इंपॉर्टेंट करंट अफेयर्स हैं जो पीपीएससी दे विच पूछे जाते हैं जैसे करंट अफेयर्स आप वो सारे डिस्कस करांगे। ठीक है, करंट अफेयर की वीडियो जिहड़ियां ने ਉਹ ਤੁਹਾਨੂੰ ਵਿੱਚ ਵਿੱਚ ਮਿਲ ਜਾ ਕਰਨਗੀਆਂ। ਸੋ ਜਨਵਰੀ 2021 ਤੋਂ ਲੈ ਕੇ ਟਿਲ ਇਗਜ਼ਾਮ ਤੱਕ ਦੇ ਜਿਹੜੇ ਕਰੰਟ ਅਫੇਅਰਸ ਹੈ ਉਹ ਸਾਰੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ, ਪਹਿਲੀ ਚੀਜ਼ ਤਾਂ ਇਹ। ਉਹ ਤੋਂ ਬਾਅਦ ਹੁਣ ਸੈਕਿੰਡ ਦੇਖੋ, ਅਗਰ ਮੈਂ ਕਰੰਟ ਅਫੇਅਰਸ ਦੀ ਗੱਲ ਕਰਾਂ ਤਾਂ ਪੀਪੀਐਸਸੀ 'ਚ ਤੁਸੀਂ ਦੇਖੋਗੇ ਜਰਨਲੀ ਜਿਹੜੇ ਕਰੰਟ ਅਫੇਅਰਸ ਨੇ ਨਾ ਉਹ ਅਗਰ ਆਪਾਂ ਮਿਲਟਰੀ ਦੀ ਗੱਲ ਕਰੀਏ ਤਾਂ ਐਕਸਰਸਾਈਜ਼ ਦੇ ਉੱਪਰ ਪੁੱਛੇ ਜਾਂਦੇ ਆ, ਠੀਕ ਹੈ, ਜਾਂ ਫਿਰ ਕੋਈ ਮਿਸਾਈਲ ਨਿਊਜ਼ 'ਚ ਹੈ ਉਹਦੇ ਉੱਪਰ ਪੁੱਛੇ ਜਾਂਦੇ ਆ। ਉਹ ਤੋਂ ਬਾਅਦ ਗਵਰਨਮੈਂਟ ਨੇ ਕੋਈ ਵੀ ਸਕੀਮ ਕੱਢੀ, ਠੀਕ ਹੈ, ਜਿਹੜੀਆਂ ਸਕੀਮ ਕਾਫੀ ਨਿਊਜ਼ 'ਚ ਰਹਿੰਦੀਆਂ ਨੇ ਉਹਨਾਂ ਉੱਪਰ ਪੁੱਛ ਲਿਆ, ਅਤੇ ਇਹ ਰੀਸੈਂਟਲੀ ਹੁਣ ਮਿਨਿਸਟਰੀਜ਼ ਵੀ ਪੁੱਛਣ ਲੱਗ ਗਏ ਵੀ ਕਿਹੜੀ ਮਿਨਿਸਟਰੀ ਨੇ ਉਸ ਸਕੀਮ ਨੂੰ ਲਾਂਚ ਕੀਤਾ। ਉਹ ਤੋਂ ਬਾਅਦ ਜਿਵੇਂ ਹੁਣ ਨੋਬਲ ਪ੍ਰਾਈਜ਼ ਜਿਹੜੇ ਨੇ ਉਹ ਨਿਊਜ਼ 'ਚ ਨੇ ਤਾਂ ਇਹਨਾਂ ਉੱਪਰ ਕੁਸ਼ਚਨ ਆ ਸਕਦਾ ਹੈ, ਮੀਨਸ ਜਿਹੜੇ ਵੀ ਇੰਪੋਰਟੈਂਟ ਅਵਾਰਡਸ ਵਗੈਰਾ ਨਿਊਜ਼ 'ਚ ਰਹਿੰਦੇ ਉਹਨਾਂ ਉੱਪਰ ਕੁਸ਼ਚਨ ਆ ਜਾਂਦੇ ਆ, ਕੋਈ ਇੰਪੋਰਟੈਂਟ ਇੰਡੈਕਸ ਜਿਹੜੇ ਨੇ ਉਹ ਨਿਊਜ਼ 'ਚ ਰਹਿੰਦੇ ਉਹਨਾਂ ਉੱਪਰ ਕੁਸ਼ਚਨ ਆ ਜਾਂਦੇ ਆ। ਉਹ ਤੋਂ ਬਾਅਦ ਅਗਰ ਆਪਾਂ ਨੈਕਸਟ ਗੱਲ ਕਰੀਏ ਤਾਂ ਕੋਈ ਵੀ ਇੰਪੋਰਟੈਂਟ ਪਰਸਨੈਲਿਟੀ ਜੋ ਨਿਊਜ਼ 'ਚ ਹੈ ਉਹਦੇ ਉੱਪਰ ਪੁੱਛ ਲੈਂਦੇ ਨੇ ਇਹ ਕੁਸ਼ਚਨ, ਠੀਕ ਹੈ। ਦੈਨ ਕੋਈ ਵੀ ਇੰਪੋਰਟੈਂਟ ਪਲੈਟਫਾਰਮ ਉਹਦੀ ਫੁੱਲ ਫਾਰਮ ਪੁੱਛ ਲੈਂਦੇ ਆ ਜਾਂ ਉਹਦਾ ਏਮ ਕੀ ਹੈ, ਐਸੇ ਕੁਸ਼ਚਨ ਆਉਂਦੇ ਆ ਪੇਪਰ 'ਚ। ਜਾਂ ਫਿਰ ਕੋਈ ਵੀ ਐਸੀ ਚੀਜ਼ ਜੋ ਕਿ ਬਹੁਤ ਜ਼ਿਆਦਾ ਨਿਊਜ਼ 'ਚ ਚੱਲ ਰਹੀ ਹੋਵੇ, ਕੋਈ ਐਸਾ ਇੰਸੀਡੈਂਟ ਕਿਤੇ ਵੀ ਹੋ ਰਿਹਾ ਹੋਵੇ ਜਿਵੇਂ ਕਿ ਹੁਣ ਤਾਲਿਬਾਨ ਨੇ ਅਫਗਾਨਿਸਤਾਨ ਉੱਪਰ ਕਬਜ਼ਾ ਕਰ ਲਿਆ, ਠੀਕ ਹੈ, ਤਾਂ ਇਹ ਇੱਕ ਨਵੀਂ ਜਿਹੀ ਚੀਜ਼ ਹੈ ਤਾਂ ਇਹ ਕਾਫੀ ਜ਼ਿਆਦਾ ਨਿਊਜ਼ 'ਚ ਸੀ, ਸੋ ਇਹਦੇ ਉੱਪਰ ਕੁਸ਼ਚਨ ਆਉਣ ਦੇ ਚਾਂਸਿਸ ਹੈ, ਠੀਕ ਹੈ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਹੋਟ ਟੌਪਿਕਸ ਹੁੰਦੇ ਆ ਉਹਨਾਂ ਉੱਪਰ ਕੁਸ਼ਚਨ ਆਉਣ ਦੇ ਚਾਂਸਿਸ ਹੁੰਦੇ ਆ। ਸੋ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਇੰਪੋਰਟੈਂਟ ਇੰਪੋਰਟੈਂਟ ਜੋ ਵੀ ਕਰੰਟ ਅਫੇਅਰ ਨਾਲ ਰਿਲੇਟਿਡ ਨੇ ਉਹ ਸਾਰਾ ਕੁਝ ਡਿਸਕਸ ਕਰਾਂਗੇ। ਓਕੇ, ਉਹ ਤੋਂ ਬਾਅਦ ਆਈ ਹੋਪ ਕਰੰਟ ਅਫੇਅਰਸ ਦਾ ਤੁਹਾਨੂੰ ਹੁਣ ਕਲੀਅਰ ਹੋ ਗਿਆ ਹੋਊਗਾ ਵੀ ਕੀ ਕੁਝ ਕਵਰ ਕਰਵਾਇਆ ਜਾਊਗਾ। ਆਪਾਂ ਮੰਥਲੀ ਕਵਰ ਕਰਾਂਗੇ ਇਹਦੇ ਵਿੱਚ, ਠੀਕ ਹੈ, ਜਿਵੇਂ ਜਨਵਰੀ 2021 ਤੋਂ ਸਟਾਰਟ ਹੋਊਗਾ। ਉਹ ਤੋਂ ਬਾਅਦ ਨੈਕਸਟ ਹੁਣ ਆਪਾਂ ਦੇਖਦੇ ਹਾਂ ਜੀਕੇ ਦੇ ਵਿੱਚ ਜਿਹੜੇ ਬਾਕੀ ਦਾ ਸਟੈਟਿਕ ਪਾਰਟ ਹੈ ਜੀਕੇ ਦਾ, ਠੀਕ ਹੈ। ਅਗਰ ਮੈਂ ਗੱਲ ਕਰਾਂ ਜੀਕੇ ਦਾ ਤਾਂ ਜੀਕੇ ਦੇ ਵਿੱਚ ਪੋਲਿਟੀ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਹੈ, ਬਹੁਤ ਕੁਸ਼ਚਨਸ ਆਉਂਦੇ ਆ ਪੋਲਿਟੀ ਦੇ ਉੱਪਰ। ਉਸ ਤੋਂ ਇਲਾਵਾ ਨੈਕਸਟ ਇੰਪੋਰਟੈਂਟ ਹੈਗਾ ਮਾਡਰਨ ਹਿਸਟਰੀ। ਤੁਸੀਂ ਦੇਖੋਗੇ ਕਿ ਅਗਰ ਤੁਸੀਂ ਏਨਸ਼ੀਅੰਟ ਜਾਂ ਮੈਡੀਵਲ ਹਿਸਟਰੀ ਨੂੰ ਛੱਡ ਕੇ ਵੀ ਚਲੇ ਜਾਂਦੇ ਹੋ ਨਾ ਤਾਂ ਤੁਹਾਡਾ ਇੰਨਾ ਨੁਕਸਾਨ ਨਹੀਂ ਹੋਊਗਾ, ਬਟ ਅਗਰ ਤੁਸੀਂ ਮਾਡਰਨ ਹਿਸਟਰੀ ਨੂੰ ਛੱਡਤਾ ਤਾਂ ਬਹੁਤ ਨੁਕਸਾਨ ਹੋਊਗਾ। ਕਹਿਣ ਦਾ ਮਤਲਬ ਇਹ ਹੈ ਕਿ ਏਨਸ਼ੀਅੰਟ ਅਤੇ ਮੈਡੀਵਲ ਹਿਸਟਰੀ 'ਚੋਂ ਬਹੁਤ ਘੱਟ ਚਾਂਸ ਹੁੰਦੇ ਆ ਇੱਕ ਜਾਂ ਦੋ ਕੁਸ਼ਚਨਸ ਮਸਾ ਆਉਂਦੇ ਨੇ, ਠੀਕ ਹੈ, ਬਟ ਮਾਡਰਨ ਹਿਸਟਰੀ 'ਚ ਕੁਸ਼ਚਨਸ ਅੱਛੇ ਆਉਂਦੇ, ਇਹਨਾਂ ਵਿੱਚੋਂ ਆ ਵੀ ਸਕਦੇ ਨਹੀਂ ਵੀ ਆ ਸਕਦੇ। ਬਹੁਤ ਐਸੇ ਪੇਪਰ ਹੋਏ ਨੇ ਜਿਹਨਾਂ ਵਿੱਚ ਇੱਕ ਵੀ ਕੁਸ਼ਚਨ ਨਹੀਂ ਆਇਆ ਏਨਸ਼ੀਅੰਟ ਅਤੇ ਮੈਡੀਵਲ ਹਿਸਟਰੀ ਦਾ, ਪੀਪੀਐਸਸੀ ਦੇ ਅਗਰ ਤੁਸੀਂ ਇਗਜ਼ਾਮਸ ਦੇਖੋਗੇ ਅਲੱਗ ਅਲੱਗ, ਠੀਕ ਹੈ। ਸੋ ਪੋਲਿਟੀ, ਮਾਡਰਨ ਹਿਸਟਰੀ ਵੈਰੀ ਇੰਪੋਰਟੈਂਟ। ਉਸ ਤੋਂ ਇਲਾਵਾ ਨੈਕਸਟ ਇਹਦਾ ਜਿਹੜਾ ਇੰਪੋਰਟੈਂਟ ਪਾਰਟ ਹੈ ਉਹ ਹੈਗਾ ਸਾਇੰਸ, ਠੀਕ ਹੈ। ਹੁਣ ਦੇਖੋ ਜਿਹੜੀ ਸਾਇੰਸ ਹੈ ਨਾ ਉਹਨੂੰ ਮੈਂ ਦੋ ਕੈਟੇਗਰੀਜ਼ 'ਚ ਡਿਵਾਈਡ ਕਰਨਾ ਚਾਹੁੰਦੀ ਹਾਂ। ਸਾਇੰਸ ਇੱਕ ਤਾਂ ਹੁੰਦੀ ਹੈ ਸਾਇੰਸ ਐਂਡ ਟੈਕਨੋਲੋਜੀ। ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚ ਜਿਵੇਂ ਡਿਫੈਂਸ ਆ ਗਿਆ, ਠੀਕ ਹੈ, ਡਿਜ਼ੀਜ਼ ਆ ਗਏ, ਡਿਜ਼ੀਜ਼ ਵੈਸੇ ਆਪਾਂ ਬਾਇਓ 'ਚ ਵੀ ਇੰਕਲੂਡ ਕਰ ਦਿੰਦੇ ਹਾਂ ਬਟ ਉਹਦੇ ਵਿੱਚ ਥੋੜ੍ਹਾ ਹਾਈਫਾਈ ਲੈਵਲ ਦਾ ਹੁੰਦਾ, ਠੀਕ ਹੈ। ਸੋ ਇੱਕ ਸਾਇੰਸ ਐਂਡ ਟੈਕਨੋਲੋਜੀ ਆ ਗਈ, ਇੱਕ ਆਪਣੇ ਕੋਲ ਸਾਇੰਸ ਦਾ ਜਿਵੇਂ ਫਿਜ਼ਿਕਸ, ਕੈਮਿਸਟਰੀ, ਬਾਇਓ ਵਾਲਾ ਪਾਰਟ ਆ ਗਿਆ। ਸੋ ਆਪਾਂ ਇਹ ਕੋਰਸ ਦੇ ਵਿੱਚ ਸਾਰਾ ਦੇਖਾਂਗੇ ਤਾਂ ਕਿ ਕਿਤੋਂ ਵੀ ਕੁਛ ਛੁੱਟੇ ਨਾ ਤੁਹਾਡਾ ਅਤੇ ਤੁਹਾਨੂੰ ਕੋਈ ਡਰ ਨਾ ਰਹੇ ਪੇਪਰ ਦੇ ਵਿੱਚ। ਓਕੇ, ਸੋ ਮੈਂ ਇੱਕ ਜਸਟ ਓਵਰਵਿਊ ਦੇ ਰਹੀ ਹਾਂ, ਹੁਣ ਆਪਾਂ ਮੈਂ ਤੁਹਾਨੂੰ ਪੂਰਾ ਐਕਸਪਲੇਨ ਕਰੂੰਗੀ ਵੀ ਕੀ ਚੀਜ਼ਾਂ ਆਪਾਂ ਕਿਵੇਂ ਕਿਵੇਂ ਪੜ੍ਹਾਂਗੇ, ਠੀਕ ਹੈ। ਸੋ ਇਹ ਹੋ ਗਿਆ ਸਾਇੰਸ ਦਾ। ਉਸ ਤੋਂ ਇਲਾਵਾ ਨੈਕਸਟ ਇੰਪੋਰਟੈਂਟ ਹੈ ਜੋਗ੍ਰਾਫੀ। ਜੋਗ੍ਰਾਫੀ ਦੀ ਗੱਲ ਕਰਾਂ ਤਾਂ ਇੰਡੀਅਨ ਜੋਗ੍ਰਾਫੀ ਕਾਫੀ ਇੰਪੋਰਟੈਂਟ ਪਾਰਟ ਪਲੇ ਕਰਦੀ ਹੈ। ਉਸ ਤੋਂ ਇਲਾਵਾ ਫਿਜ਼ੀਕਲ ਜੋਗ੍ਰਾਫੀ ਜਿਹੜੀ ਹੋ ਗਈ। ਹੁਣ ਮੈਂ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਜਿਵੇਂ ਜੋਗ੍ਰਾਫੀ 'ਚੋਂ ਨਾ ਤੁਸੀਂ ਮੇਜਰਲੀ ਦੇਖੋਗੇ ਤਾਂ ਫੈਕਟ ਬੇਸਡ ਕੁਸ਼ਚਨਸ ਆਉਂਦੇ ਆ ਵੀ ਕੋਈ ਚੀਜ਼ ਪੁੱਛ ਲਈ ਵੀ ਕਿੱਥੇ ਹੈ, ਠੀਕ ਹੈ, ਜਾਂ ਜਿਵੇਂ ਕੋਈ ਬਲੈਕ ਸੋਇਲ ਦੇਤੀ, ਬਲੈਕ ਸੋਇਲ ਦੇ ਕੁਛ ਉਹਨਾਂ ਨੇ ਕਰੈਕਟਰਿਸਟਿਕਸ ਦੇਤੇ, ਦੋ ਤਿੰਨ ਦੱਸੋ ਵੀ ਕਿਹੜਾ ਫੈਕਟ ਟਰੂ ਹੈ। ਸੋ ਇਸ ਟਾਈਪ ਦੇ ਕੁਸ਼ਚਨਸ ਆਉਂਦੇ ਆ, ਸਟ੍ਰੇਟਸ ਬਾਰੇ ਪੁੱਛ ਲੈਣਗੇ, ਠੀਕ ਹੈ, ਮਤਲਬ ਇਹ ਚੀਜ਼ਾਂ ਕਰਾਂਗੇ ਆਪਾਂ। ਉਹ ਤੋਂ ਬਾਅਦ ਨੈਕਸਟ ਇੰਪੋਰਟੈਂਟ ਪਾਰਟ ਹੈ ਇਹਦੇ ਵਿੱਚ ਇਨਵਾਇਰਮੈਂਟ। ਇਨਵਾਇਰਮੈਂਟ 'ਚ ਵੀ ਅਗਰ ਤੁਸੀਂ ਪੀਪੀਐਸਸੀ ਦੇ ਇਗਜ਼ਾਮਸ ਦੇਖੋਗੇ ਤਾਂ ਇਨਵਾਇਰਮੈਂਟ ਦੇ ਕੁਛ ਮੇਜਰ ਪੋਰਸ਼ਨਸ ਨੇ ਜਿਨ੍ਹਾਂ ਵਿੱਚੋਂ ਕਾਫੀ ਕੁਸ਼ਚਨਸ ਪੁੱਛੇ ਜਾਂਦੇ ਆ। ਫੋਰ ਇਗਜ਼ਾਮਪਲ ਅਗਰ ਮੈਂ ਗੱਲ ਕਰਾਂ ਜਿਵੇਂ ਇਨਵਾਇਰਮੈਂਟ ਨਾਲ ਰਿਲੇਟਿਡ, ਪੋਲਿਊਸ਼ਨ ਨਾਲ ਰਿਲੇਟਿਡ, ਠੀਕ ਹੈ, ਜਾਂ ਫਿਰ ਜਿਹੜੀ ਕਾਨਫਰੰਸਿਸ ਹੁੰਦੀਆਂ ਨੇ ਉਹਨਾਂ ਨਾਲ ਰਿਲੇਟਿਡ, IUCN ਹੋ ਗਿਆ, ਠੀਕ ਹੈ। ਸੋ ਇਹਨਾਂ ਸਾਰਿਆਂ ਦੇ ਉੱਪਰ ਕਾਫੀ ਕੁਸ਼ਚਨਸ ਪੁੱਛੇ ਗਏ ਆ ਪਹਿਲਾਂ ਵੀ ਅਤੇ ਹੁਣ ਵੀ ਪੁੱਛੇ ਜਾ ਸਕਦੇ ਆ। ਸੋ ਇਹ ਹੋ ਗਿਆ ਇਨਵਾਇਰਮੈਂਟ। ਉਹ ਤੋਂ ਇਲਾਵਾ ਨੈਕਸਟ ਮੈਂ
ਪੋਰਸ਼ਨ ਦੀ ਗੱਲ ਕਰਾਂ ਉਹ ਹੈਗੀ ਹੈ ਇਕਨੋਮਿਕਸ। ਹੁਣ ਇਕਨੋਮਿਕਸ ਦੇ ਵਿੱਚ ਸਟੈਟਿਕ ਪਾਰਟ ਵੀ ਆ ਜਾਂਦਾ, ਠੀਕ ਹੈ। ਕੋਈ ਕਰੰਟਲੀ ਕੁਛ ਨਿਊਜ਼ 'ਚ ਕਾਫੀ ਰਿਹਾ ਹੋਵੇ ਚੀਜ਼, ਜਿਵੇਂ RBI ਨੂੰ ਲੈ ਕੇ, ਓਕੇ, ਜਾਂ ਫਿਰ ਇੰਡੀਅਨ ਇਕੋਨਮੀ ਨੂੰ ਲੈ ਕੇ, ਤਾਂ ਉਹ ਵੀ ਆ ਜਾਂਦਾ। ਸੋ ਮਤਲਬ ਇਹਦੇ ਵਿੱਚ ਕਰੰਟ ਅਫੇਅਰ ਦਾ ਵੀ ਪਾਰਟ ਪੁੱਛਿਆ ਜਾਂਦਾ। ਜਾਂ ਫਿਰ ਇਹਦੇ ਵਿੱਚ ਇੱਕ ਹੁੰਦਾ ਪੋਰਸ਼ਨ ਆਪਣੇ ਕੋਲ ਇੰਟਰਨੈਸ਼ਨਲ ਆਰਗਨਾਈਜੇਸ਼ਨਸ ਦਾ, ਜਿਵੇਂ ਕਿ ਯੂਨਾਈਟਿਡ ਨੇਸ਼ਨਸ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ ਏਸ਼ੀਆਨ ਕੰਟਰੀਜ਼ ਹੋ ਗਈਆਂ, ਕੁਆਡ ਹੋ ਗਿਆ। ਸੋ ਇਹਨਾਂ ਉੱਪਰ ਵੀ ਪੁੱਛਿਆ ਜਾਂਦਾ। ਸੋ ਇਹ ਆਪਾਂ ਇਕਨੋਮਿਕਸ ਦਾ ਪਾਰਟ ਹੀ ਬੋਲ ਸਕਦੇ ਹਾਂ। ਓਕੇ, ਸੋ ਪੋਲਿਟੀ, ਮਾਡਰਨ ਹਿਸਟਰੀ, ਸਾਇੰਸ, ਜੋਗ੍ਰਾਫੀ, ਇਨਵਾਇਰਮੈਂਟ, ਇਕਨੋਮਿਕਸ, ਇਹ ਤੁਹਾਡੇ ਮੇਜਰ ਜਿਹੜਾ ਪਾਰਟ ਹੈ ਉਹ ਹੋ ਗਿਆ। ਇਸ ਤੋਂ ਇਲਾਵਾ ਇੱਕ ਆਪਣੇ ਕੋਲ ਹੋਰ ਪਾਰਟ ਆਉਂਦਾ GK ਦੇ ਵਿੱਚ, ਉਹ ਹੈਗੀ ਹੈ ਪੰਜਾਬ ਨਾਲ ਰਿਲੇਟਿਡ, ਦੈਟ ਇਜ਼ ਪੰਜਾਬ GK। ਹੁਣ ਪੰਜਾਬ GK ਦੇ ਵਿੱਚ ਅਗਰ ਮੈਂ ਗੱਲ ਕਰਾਂ, ਪੰਜਾਬ GK ਦੇ ਵਿੱਚ ਅਲੱਗ ਤੋਂ ਜੋਗ੍ਰਾਫੀ ਹੋ ਗਈ, ਠੀਕ ਹੈ, ਹਿਸਟਰੀ ਹੋ ਗਈ ਪੰਜਾਬ ਦੀ, ਕਲਚਰ ਹੋ ਗਿਆ ਪੰਜਾਬ ਦਾ। ਇਹ ਜਿਹੜੇ 3 ਪੋਰਸ਼ਨਸ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਮੇਜਰ ਪੋਰਸ਼ਨਸ ਹੈ ਅਤੇ ਇਹਨਾਂ ਵਿੱਚੋਂ ਕੁਐਸਚਨਸ ਆਉਂਦੇ ਨੇ ਜ਼ਿਆਦਾਤਰ। ਬਟ ਇਹਦੇ ਵਿੱਚ ਜਿਹੜੀ ਪੰਜਾਬ ਦੀ ਇਕੋਨਮੀ ਹੈ ਉਹਦੇ ਉੱਪਰ ਬਹੁਤ ਹੀ ਘੱਟ ਕੁਐਸਚਨਸ ਆਉਂਦੇ, 1-2 ਆਉਂਦਾ, ਠੀਕ ਹੈ, ਕਿਉਂਕਿ ਮੇਜਰਲੀ ਇਕੋਨਮੀ ਕਰੰਟ 'ਚੋਂ ਹੀ ਪਾਉਂਦੇ ਆ ਉਹ। ਸੋ ਇਕੋਨਮੀ ਵੀ ਹੋ ਗਈ। ਸੋ ਓਵਰਆਲ ਇਹ ਸਭ ਚੀਜ਼ਾਂ ਜੋ ਵੀ ਮੈਂ ਇੱਥੇ ਤੁਹਾਨੂੰ ਦੱਸਿਆ ਕਿ ਪੋਲਿਟੀ, ਮਾਡਰਨ ਹਿਸਟਰੀ, ਸਾਇੰਸ, ਪੰਜਾਬ GK, ਇਕਨੋਮਿਕਸ, ਇਨਵਾਇਰਮੈਂਟ, ਜੋਗ੍ਰਾਫੀ, ਆਪਾਂ ਇਹ ਸਭ ਚੀਜ਼ਾਂ ਕਵਰ ਕਰਾਂਗੇ ਇੱਕ ਕੋਰਸ ਦੇ ਵਿੱਚ, ਇੰਕਲੂਡਿੰਗ ਕਰੰਟ ਅਫੇਅਰਸ, ਇੰਕਲੂਡਿੰਗ ਰੀਜ਼ਨਿੰਗ, ਇੰਕਲੂਡਿੰਗ ਮੈਥਸ। ਸੋ ਰੀਜ਼ਨਿੰਗ ਮੈਥਸ ਦੀ ਗੱਲ ਮੈਂ ਬਾਅਦ 'ਚ ਕਰਦੀ ਹਾਂ, ਪਹਿਲਾਂ ਤੁਹਾਨੂੰ ਮੈਂ ਇਹਦੇ ਬਾਰੇ ਕੁਛ ਦੱਸਣਾ ਚਾਹੁੰਦੀ ਹਾਂ। ਸੋ ਦੇਖੋ ਹੁਣ ਅਗਰ ਆਪਾਂ ਪੋਲਿਟੀ ਦੀ ਗੱਲ ਕਰੀਏ, ਇੱਕ ਇੱਕ ਥੋੜ੍ਹਾ ਜਿਹਾ ਓਵਰਵਿਊ ਤੁਹਾਨੂੰ ਮੈਂ ਦੇਣਾ ਚਾਹੁੰਦੀ ਹਾਂ ਇਹਦਾ। ਪੋਲਿਟੀ ਦੇ ਵਿੱਚ ਜਿਵੇਂ ਬੇਸਿਕਸ ਕੋਨਸਟੀਟਿਊਸ਼ਨ ਦੇ, ਠੀਕ ਹੈ, ਉਸ ਤੋਂ ਇਲਾਵਾ ਜਿਵੇਂ ਸਿਟੀਜ਼ਨਸ਼ਿਪ ਹੋ ਗਿਆ, ਦੈਨ ਨੈਕਸਟ ਮੈਂ ਗੱਲ ਕਰਾਂ ਫੰਡਾਮੈਂਟਲ ਰਾਈਟਸ, ਡਾਇਰੈਕਟਿਵ ਪ੍ਰਿੰਸੀਪਲ ਆਫ ਸਟੇਟ ਪੋਲਿਸੀਜ਼, ਦੈਨ ਫੰਡਾਮੈਂਟਲ ਡਿਊਟੀਜ਼, ਇਹ ਵਾਲੇ ਸਾਰੇ ਟੋਪਿਕਸ ਹੋ ਗਏ। ਇੰਪੋਰਟੈਂਟ ਅਮੈਂਡਮੈਂਟਸ ਹੋ ਗਈਆਂ, ਠੀਕ ਹੈ, ਜਿਹੜੇ ਟਾਈਪਸ ਆਫ ਮੈਜੋਰਿਟੀ ਹੈ ਉਹ ਟੋਪਿਕਸ ਹੋ ਗਏ। ਉਸ ਤੋਂ ਇਲਾਵਾ ਐਗਜ਼ੀਕਿਊਟਿਵ, ਐਗਜ਼ੀਕਿਊਟਿਵ ਦੇ ਵਿੱਚ ਜਿਵੇਂ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਕਾਉਂਸਿਲ ਆਫ ਮਿਨਿਸਟਰਸ, ਉਹ ਸਭ ਟੋਪਿਕਸ ਹੋ ਗਏ। ਐਗਜ਼ੀਕਿਊਟ ਸੈਂਟਰ ਦਾ ਅਲੱਗ ਹੋ ਗਿਆ ਅਤੇ ਸਟੇਟ ਦੇ ਅਲੱਗ ਹੋ ਗਏ, ਠੀਕ ਹੈ। ਸਟੇਟ ਦੇ ਵਿੱਚ ਜਿਵੇਂ ਗਵਰਨਰ ਹੋ ਗਿਆ, ਚੀਫ ਮਿਨਿਸਟਰ ਹੋ ਗਿਆ, ਓਕੇ। ਸੋ ਇਹ ਸਭ ਚੀਜ਼ਾਂ ਪੜ੍ਹਾਂਗੇ। ਉਸ ਤੋਂ ਇਲਾਵਾ ਜੁਡੀਸ਼ਰੀ, ਜੁਡੀਸ਼ਰੀ ਦੇ ਵਿੱਚ ਆਪਾਂ ਸੁਪਰੀਮ ਕੋਰਟ, ਹਾਈ ਕੋਰਟ, ਠੀਕ ਹੈ, ਸੁਪਰੀਮ ਕੋਰਟ ਜੱਜਿਸ, ਹਾਈ ਕੋਰਟ ਜੱਜਿਸ, ਸੋਰੀ, ਇਹਨਾਂ ਸਭ ਦੇ ਬਾਰੇ ਪੜ੍ਹਾਂਗੇ, ਓਕੇ। ਉਹ ਤੋਂ ਬਾਅਦ ਨੈਕਸਟ ਆਪਣਾ ਜਿਹੜਾ ਲੋਕਲ ਗਵਰਨਮੈਂਟ ਹੈ, ਜਿਵੇਂ ਪੰਚਾਇਤੀ ਰਾਜ ਹੋ ਗਿਆ, ਮਿਊਨਸੀਪੈਲਿਟੀਜ਼ ਹੋ ਗਈਆਂ, ਇਹ ਸਭ ਚੀਜ਼ਾਂ ਕਵਰ ਕਰਾਂਗੇ, ਠੀਕ ਹੈ। ਕਹਿਣ ਦਾ ਮਤਲਬ ਇਹ ਹੈ ਕਿ ਪੋਲਿਟੀ ਦੇ ਵਿੱਚ ਜੋ ਜੋ ਇੰਪੋਰਟੈਂਟ ਚੀਜ਼ਾਂ ਜਿਹਨਾਂ ਉੱਪਰ PPSC ਕੁਸ਼ਚਨ ਪੁੱਛਦਾ, ਆਪਾਂ ਉਹ ਸਾਰਾ ਕੁਛ ਕਵਰ ਕਰਾਂਗੇ ਜਿੰਨੇ ਵੀ ਇੰਪੋਰਟੈਂਟ ਟੋਪਿਕਸ ਹੈ, ਓਕੇ। ਉਹ ਤੋਂ ਬਾਅਦ ਨੈਕਸਟ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਹਿਸਟਰੀ ਦਾ। ਦੇਖੋ ਇਹਦੇ ਵਿੱਚ ਅਗਰ ਮੈਂ ਸਭ ਤੋਂ ਪਹਿਲਾਂ ਏਨਸ਼ੀਅੰਟ ਹਿਸਟਰੀ ਦੀ ਗੱਲ ਕਰਾਂ, ਏਨਸ਼ੀਅੰਟ ਹਿਸਟਰੀ ਦੇ ਵਿੱਚ ਮੇਜਰਲੀ ਜਿਵੇਂ ਇੰਡਸ ਵੈਲੀ ਸਿਵਿਲਾਈਜੇਸ਼ਨ ਹੋ ਗਿਆ, ਜਾਂ ਫਿਰ ਜੈਨਿਜ਼ਮ ਹੋ ਗਿਆ, ਠੀਕ ਹੈ, ਬੁੱਧੀਜ਼ਮ ਹੋ ਗਿਆ, ISM ਆਉਣਾ ਸੀ, ਸੋਰੀ, ਜੈਨਿਜ਼ਮ ਹੋ ਗਿਆ ਜਾਂ ਫਿਰ ਬੁੱਧੀਜ਼ਮ ਹੋ ਗਿਆ, ਠੀਕ ਹੈ। ਉਸ ਤੋਂ ਇਲਾਵਾ ਜਿਵੇਂ ਵੈਦਿਕ ਪੀਰੀਅਡ ਹੋ ਗਿਆ, ਸੋ ਇਹਨਾਂ ਵਿੱਚ ਮੇਜਰਲੀ ਕੁਐਸਚਨਸ ਪੁੱਛੇ ਜਾਂਦੇ ਆ। ਅਤੇ ਅਗਰ ਮੈਂ ਮੈਡੀਵਲ ਹਿਸਟਰੀ ਦੀ ਗੱਲ ਕਰਾਂ, ਤਾਂ ਮੈਡੀਵਲ ਦੇ ਵਿੱਚ ਜਿਹੜੀਆਂ ਤੁਹਾਡੀਆਂ ਇੰਪੋਰਟੈਂਟ ਡਾਇਨੈਸਟੀਜ਼ ਨੇ, ਜਿਵੇਂ ਲਬਾਰੀ ਡਾਇਨੈਸਟੀ ਹੋ ਗਈ, ਓਕੇ, ਉਸ ਤੋਂ ਇਲਾਵਾ ਮੁਗਲਸ ਹੋ ਗਏ, ਇਹਨਾਂ ਉੱਪਰ ਕੁਐਸਚਨਸ ਕਾਫੀ ਪੁੱਛੇ ਜਾਂਦੇ ਆ। ਸੋ ਇਹਦੇ ਵਿੱਚ ਆਪਾਂ ਏਨਸ਼ੀਅੰਟ ਅਤੇ ਮੈਡੀਵਲ ਹਿਸਟਰੀ ਦਾ ਜਿਹੜਾ ਇੰਪੋਰਟੈਂਟ ਇੰਪੋਰਟੈਂਟ ਪਾਰਟ ਹੈ, ਜਸਟ ਉਹ ਕਵਰ ਕਰਾਂਗੇ, ਓਕੇ। ਮੇਜਰ ਆਪਾਂ ਜਿਹੜਾ ਇਹਦੇ ਉੱਪਰ ਪੋਰਸ਼ਨ 'ਤੇ ਧਿਆਨ ਦੇਣਾ ਉਹ ਹੈਗੀ ਹੈ ਮਾਡਰਨ ਹਿਸਟਰੀ, ਬਿਕੋਜ਼ ਉਸ 'ਚੋਂ ਤਾਂ ਕੁਐਸਚਨਸ ਆਉਣੇ ਹੀ ਆਉਣੇ ਹੈ। ਸੋ ਏਨਸ਼ੀਅੰਟ ਅਤੇ ਮੈਡੀਵਲ ਹਿਸਟਰੀ ਦਾ ਬਸ ਇੰਪੋਰਟੈਂਟ ਇੰਪੋਰਟੈਂਟ ਦੇਖਾਂਗੇ। ਸੋ ਜਿਹੜੀ ਮਾਡਰਨ ਹਿਸਟਰੀ ਉਹਨੂੰ ਆਪਾਂ ਅੱਛੇ ਤਰੀਕੇ ਨਾਲ ਡਿਟੇਲ 'ਚ ਕਵਰ ਕਰਾਂਗੇ। ਅਗਰ ਮੈਂ ਮਾਡਰਨ ਹਿਸਟਰੀ ਦੀ ਗੱਲ ਕਰਾਂ, ਤਾਂ ਮਾਡਰਨ ਹਿਸਟਰੀ ਦੇ ਵਿੱਚ ਜਿਵੇਂ ਕਿ ਸਭ ਤੋਂ ਪਹਿਲਾਂ ਐਂਟਰੀ ਆਫ ਯੂਰੋਪੀਅਨਸ ਹੋ ਗਿਆ, ਠੀਕ ਹੈ, ਉਹ ਤੋਂ ਬਾਅਦ ਜਿਵੇਂ ਬੈਟਲ ਆਫ ਪਲਾਸੀ, ਬੈਟਲ ਆਫ ਬਕਸਰ, ਉਹ ਟੋਪਿਕਸ ਹੋ ਗਏ। ਉਸ ਤੋਂ ਇਲਾਵਾ ਦੈਨ ਮੂਵਮੈਂਟਸ ਜਿਹੜੀਆਂ ਵੀ ਇੰਪੋਰਟੈਂਟ ਨੇ, ਠੀਕ ਹੈ, ਦੇਸ਼ ਨੂੰ ਆਜ਼ਾਦ ਕਰਾਉਣ ਲਈ, ਜਿਵੇਂ ਸਿਵਲ ਡਿਸਓਬੀਡੈਂਸ, ਨੋਨ ਕੋਆਪਰੇਸ਼ਨ ਮੂਵਮੈਂਟ, ਮਤਲਬ ਜੋ ਵੀ ਚੀਜ਼ਾਂ ਹੋਈਆਂ ਜਦੋਂ ਬੰਗਾਲ ਦੀ ਪਾਰਟੀਸ਼ਨ ਹੋਈ ਤੋਂ ਲੈ ਕੇ ਜਦੋਂ ਇੰਡੀਆ ਆਜ਼ਾਦ ਹੋਇਆ ਉਦੋਂ ਤੱਕ, ਜੋ ਵੀ ਇੰਪੋਰਟੈਂਟ ਆਪਾਂ ਪੜ੍ਹਦੇ ਹਾਂ ਸਾਰੀਆਂ ਚੀਜ਼ਾਂ ਨੂੰ ਦੇਖਾਂਗੇ। ਉਸ ਤੋਂ ਇਲਾਵਾ ਜਿਵੇਂ ਨੈਕਸਟ ਆਪਣਾ 1857 ਦਾ ਰਿਵੋਲਟ ਹੋ ਗਿਆ, ਇੰਡੀਅਨ ਨੈਸ਼ਨਲ ਕਾਂਗਰਸ ਦੇ ਸੈਸ਼ਨਸ ਹੋ ਗਏ। ਸੋ ਇਹ ਮੈਂ ਤੁਹਾਨੂੰ ਵਿੱਚੋਂ ਵਿੱਚੋਂ ਟੋਪਿਕਸ ਦੱਸ ਰਹੀ ਹਾਂ ਜੋ ਆਪਾਂ ਦੇਖਾਂਗੇ। ਉਸ ਤੋਂ ਇਲਾਵਾ ਜਿਵੇਂ ਜਿਹੜੇ ਗਵਰਨਰ ਜਨਰਲਸ ਹੈ ਉਹਨਾਂ ਬਾਰੇ ਪੜ੍ਹਾਂਗੇ, ਠੀਕ ਹੈ, ਕਿ ਉਹਨਾਂ ਨੇ ਕੀ ਕੀ ਕੀਤਾ,
ਦੈਨ ਪੋਲੀਟਿਕਸ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਇਹਦੇ ਵਿੱਚ ਆਪਾਂ ਐਕਟਸ ਵੀ ਕਵਰ ਕਰਾਂਗੇ, ਉਹ ਤੁਸੀਂ ਮਾਡਰਨ ਹਿਸਟਰੀ ਦਾ ਪਾਰਟ ਵੀ ਕਹਿ ਸਕਦੇ ਹੋ, ਪੋਲੀਟੀ ਦਾ ਪਾਰਟ ਵੀ ਕਹਿ ਸਕਦੇ ਹੋ, ਜਿਵੇਂ ਪਿਟਸ ਇੰਡੀਆ ਐਕਟ ਹੋ ਗਿਆ, ਰੈਗੂਲੇਟਿੰਗ ਐਕਟ 1773, ਐਸੇ ਐਕਟਸ ਦੇ ਬਾਰੇ ਵੀ ਪੂਰਾ ਦੇਖਾਂਗੇ। ਉਸ ਤੋਂ ਇਲਾਵਾ ਜਿਵੇਂ ਕੁਛ ਮੇਜਰਲੀ ਕੁਛ ਚੀਜ਼ਾਂ ਹੋਈਆਂ ਸੀ ਮਾਡਰਨ ਹਿਸਟਰੀ ਦੇ ਵਿੱਚ, ਜਿਵੇਂ ਕਿ ਕਿਹੜਾ ਨਿਊਜ਼ ਪੇਪਰ ਕਿਹਨੇ ਕੌਣ ਕਿਹਨੇ ਕੱਢਿਆ ਸੀਗਾ, ਠੀਕ ਹੈ, ਐਸੇ ਕੁਸ਼ਚਨਸ ਬਹੁਤ ਆਉਂਦੇ ਆ ਪੇਪਰ ਦੇ ਵਿੱਚ, ਜਾਂ ਫਿਰ ਲੀਡਰਸ ਦੇ ਉੱਪਰ ਕੁਸ਼ਚਨਸ ਆਉਂਦੇ ਆ। ਸੋ ਆਪਾਂ ਮਤਲਬ ਮਾਡਰਨ ਹਿਸਟਰੀ ਦਾ ਜੋ ਵੀ ਇੰਪੋਰਟੈਂਟ ਪਾਰਟ ਹੈ ਉਹ ਸਾਰਾ ਦੇਖਾਂਗੇ, ਜਿਵੇਂ ਕੁਛ ਕਮਿਸ਼ਨਸ ਆਏ ਸੀ ਐਜੂਕੇਸ਼ਨ ਦੇ ਉੱਪਰ, ਠੀਕ ਹੈ, ਉਹਨਾਂ ਬਾਰੇ ਡਿਸਕਸ ਕਰਾਂਗੇ ਤਾਂ ਕਿ ਓਵਰਆਲ ਤੁਹਾਡਾ ਸਾਰਾ ਕੁਛ ਕਵਰ ਹੋ ਜਾਵੇ, ਕੁਛ ਛੁੱਟੇ। ਸੋ ਨੈਕਸਟ ਹੁਣ ਆਪਾਂ ਗੱਲ ਕਰਦੇ ਹਾਂ ਜੋਗ੍ਰਾਫੀ ਦੀ। ਦੇਖੋ ਹੁਣ ਜੋਗ੍ਰਾਫੀ ਦੇ ਵਿੱਚ ਆਪਾਂ ਇੰਡੀਅਨ ਜੋਗ੍ਰਾਫੀ ਦੇਖਾਂਗੇ, ਇੰਡੀਅਨ ਜੋਗ੍ਰਾਫੀ ਦੇ ਵਿੱਚ ਜਿੰਨੇ ਵੀ ਇੰਪੋਰਟੈਂਟ ਚੀਜ਼ਾਂ ਨੇ, ਜਿਵੇਂ ਬੇਸਿਕਸ ਆਫ ਇੰਡੀਆ ਹੋ ਗਿਆ, ਠੀਕ ਹੈ, ਫਿਜ਼ੀਓਲੋਜੀ ਆਫ ਇੰਡੀਆ ਹੋ ਗਿਆ, ਜਿਵੇਂ ਹਿਮਾਲਿਆਜ਼ ਹੋ ਗਏ, ਪੈਨਿਨਸੂਲਾ ਪਲੈਟੀ ਹੋ ਗਿਆ, ਠੀਕ ਹੈ, ਮਤਲਬ ਆਪਾਂ ਸਾਰਾ ਓਵਰਆਲ ਦੇਖਾਂਗੇ ਕਿਹੜੀ ਚੀਜ਼ ਕਿੱਥੇ ਹੈ, ਰਿਵਰਸ ਬਾਰੇ ਪੜ੍ਹਾਂਗੇ, ਜਿੰਨਾ ਇੰਡੀਅਨ ਜੋਗ੍ਰਾਫੀ 'ਚ ਮੇਜਰ ਪਾਰਟ ਹੈ ਜੋ ਵੀ ਇੰਪੋਰਟੈਂਟ ਹੈ ਇਗਜ਼ਾਮ ਦੇ ਪੁਆਇੰਟ ਆਫ ਵਿਊ ਤੋਂ, ਉਹ ਸਾਰਾ ਆਪਾਂ ਇਸ 'ਚ ਕਵਰ ਕਰਾਂਗੇ। ਉਹ ਤੋਂ ਬਾਅਦ ਫਿਜ਼ੀਕਲ ਜੋਗ੍ਰਾਫੀ, ਫਿਜ਼ੀਕਲ ਜੋਗ੍ਰਾਫੀ 'ਚ ਜਿਵੇਂ ਐਟਮੋਸਫੀਅਰ ਹੋ ਗਿਆ, ਠੀਕ ਹੈ, ਸੋਲਰ ਸਿਸਟਮ ਹੋ ਗਿਆ, ਇਸ ਤੋਂ ਇਲਾਵਾ ਹੋਰ ਵੀ ਜਿਹੜੇ ਮੇਜਰ ਟੋਪਿਕਸ ਇੰਪੋਰਟੈਂਟ ਹੈ ਆਪਾਂ ਉਹ ਸਾਰੇ ਦੇਖਾਂਗੇ। ਦੈਨ ਵਰਡ ਜੋਗ੍ਰਾਫੀ, ਵਰਡ ਜੋਗ੍ਰਾਫੀ ਦੇ ਵਿੱਚ ਵੀ ਆਪਾਂ ਜਿਹੜਾ ਮੇਜਰ ਮੇਜਰ ਪੋਰਸ਼ਨ ਹੈ ਨਾ, ਜਿਹਦੇ ਵਿੱਚੋਂ ਪੇਪਰ 'ਚ ਕੁਸ਼ਚਨ ਪੁੱਛੇ ਜਾਂਦੇ ਹੈ, ਜਿਹੜੇ ਫੈਕਚੁਅਲ ਬੇਸਡ ਕੁਸ਼ਚਨਸ ਆਉਂਦੇ ਆ, ਉਹ ਸਾਰਾ ਕੁਛ ਆਪਾਂ ਇਹਦੇ ਵਿੱਚ ਕਵਰ ਕਰਾਂਗੇ, ਠੀਕ ਹੈ। ਸੋ ਕਹਿਣ ਦਾ ਮਤਲਬ ਹੈ ਕਿ ਜਿਹੜਾ PPSC ਦੇ ਪੁਆਇੰਟ ਆਫ ਵਿਊ ਨਾਲ ਇੰਪੋਰਟੈਂਟ ਚੀਜ਼ਾਂ ਨੇ ਉਹ ਸਾਰੀਆਂ ਆਪਾਂ ਦੇਖਾਂਗੇ ਇਸ ਕੋਰਸ ਦੇ ਵਿੱਚ। ਉਹਤੋਂ ਬਾਅਦ ਨੈਕਸਟ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਉਹ ਹੈਗਾ ਇਨਵਾਇਰਮੈਂਟ। ਸੋ ਹੁਣ ਅਗਰ ਮੈਂ ਇਨਵਾਇਰਮੈਂਟ ਦੀ ਗੱਲ ਕਰਾਂ, ਇਨਵਾਇਰਮੈਂਟ ਦੇ ਵਿੱਚ ਵੀ ਬਹੁਤ ਸਾਰੇ ਟੋਪਿਕਸ ਹੈ, ਜਿਵੇਂ ਇੱਕ ਤਾਂ ਬੇਸਿਕਸ ਹੀ ਆ ਜਾਂਦਾ ਸਭ ਤੋਂ ਪਹਿਲਾਂ ਇਨਵਾਇਰਮੈਂਟ ਦਾ, ਕਿ ਇਨਵਾਇਰਮੈਂਟ ਦੀ ਟਰਮ ਦਾ ਮਤਲਬ ਦੱਸੋ, ਇਕੋਲੋਜੀ ਦੀ ਟਰਮ ਦਾ ਮਤਲਬ ਦੱਸੋ, ਠੀਕ ਹੈ, ਉਹ ਸਭ ਚੀਜ਼ਾਂ ਹੋ ਗਈਆਂ। ਦੈਨ ਪੋਲਿਊਸ਼ਨ ਟੋਪਿਕ ਇੰਪੋਰਟੈਂਟ ਹੈ, ਉਹ ਤੋਂ ਬਾਅਦ ਜਿੰਨੀਆਂ ਵੀ ਮੇਜਰ ਕਨਵੈਨਸ਼ਨਸ ਹੈ, ਠੀਕ ਹੈ, ਉਹ ਦੇਖਾਂਗੇ। ਬਾਕੀ ਹੋਰ ਵੀ ਜਿਵੇਂ IUCN ਨਾਲ ਰਿਲੇਟਿਡ ਇੰਪੋਰਟੈਂਟ ਚੀਜ਼ਾਂ, ਮਤਲਬ ਓਵਰਆਲ ਇਨਵਾਇਰਮੈਂਟ 'ਚ ਤੁਹਾਡੀਆਂ ਜਿੰਨੀਆਂ ਇੰਪੋਰਟੈਂਟ ਚੀਜ਼ਾਂ ਨੇ ਸਭ ਦੇਖਾਂਗੇ, ਜਿਵੇਂ ਰਾਮਸਰ ਸਾਈਟਸ, ਨੈਸ਼ਨਲ ਪਾਰਕ, ਵਾਈਲਡ ਲਾਈਫ ਸੈਂਚੁਰੀਜ਼, ਉਹ ਸਭ ਚੀਜ਼ਾਂ। ਉਹ ਤੋਂ ਬਾਅਦ ਨੈਕਸਟ ਹੁਣ ਮੈਂ ਗੱਲ ਕਰਨਾ ਚਾਹੁੰਦੀ ਹਾਂ ਸਾਇੰਸ ਦੀ। ਦੇਖੋ ਸਾਇੰਸ ਦੇ ਵਿੱਚ ਫਿਜ਼ਿਕਸ, ਕੈਮਿਸਟਰੀ, ਬਾਇਓ, ਇਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਇੰਪੋਰਟੈਂਟ ਹੈ, ਜਿਵੇਂ ਅਗਰ ਮੈਂ ਫਿਜ਼ਿਕਸ ਦੀ ਗੱਲ ਕਰਾਂ ਤਾਂ ਕੁਛ ਟੋਪਿਕਸ ਹੈ ਜਿਵੇਂ ਸਾਊਂਡ ਹੋ ਗਿਆ, ਲਾਈਟ ਹੋ ਗਈ, ਠੀਕ ਹੈ, ਇਹ ਕਾਫੀ ਇੰਪੋਰਟੈਂਟ ਟੋਪਿਕ ਹੈ। ਸੋ ਜਿੰਨੇ ਇੰਪੋਰਟੈਂਟ ਟੋਪਿਕਸ ਆਪਾਂ ਸਾਰੇ ਕਵਰ ਕਰਾਂਗੇ। ਐਵੇਂ ਕੈਮਿਸਟਰੀ ਦੇ ਵਿੱਚ ਅਗਰ ਗੱਲ ਕਰਾਂ, ਐਟਮ ਹੋ ਗਿਆ, ਐਸਿਡ ਬੇਸ ਹੋ ਗਏ, ਠੀਕ ਹੈ, ਇਹਨਾਂ ਉੱਪਰ ਕੁਸ਼ਚਨਸ ਆ ਜਾਂਦੇ ਆ। ਸੋ ਐਸੇ ਕੁਛ ਐਸੇ ਟੋਪਿਕਸ ਕਰਾਂਗੇ, ਜਿਸ ਮੈਂ ਤੁਹਾਨੂੰ ਇਗਜ਼ਾਮਪਲ ਦੇ ਰਹੀ ਹਾਂ, ਟੋਪਿਕਸ ਹੋਰ ਵੀ ਕਾਫੀ ਨੇ। ਓਕੇ, ਸੋ ਆਪਾਂ ਸਾਰਾ ਦੇਖਾਂਗੇ। ਉਹ ਤੋਂ ਬਾਅਦ ਬਾਇਓ ਦੀ ਗੱਲ ਕਰਾਂ, ਬਾਇਓ ਦੇ ਵਿੱਚ ਹਿਊਮਨ ਬਾਡੀ ਨਾਲ ਰਿਲੇਟਿਡ, ਠੀਕ ਹੈ, ਜਿਵੇਂ ਡਾਈਜੈਸਟਿਵ ਸਿਸਟਮ, ਰੈਸਪੀਰੇਟਰੀ ਸਿਸਟਮ, ਉਹਨਾਂ ਉੱਪਰ ਕੁਸ਼ਚਨਸ ਆਉਂਦੇ ਆ। ਦੈਨ ਡਿਜ਼ੀਜ਼ ਉੱਪਰ ਕੁਸ਼ਚਨ ਆ ਜਾਂਦੇ ਆ। ਸੋ ਆਪਾਂ ਓਵਰਆਲ ਸਾਰਾ ਕੁਛ ਕਵਰ ਕਰਾਂਗੇ। ਉਸ ਤੋਂ ਇਲਾਵਾ ਨੈਕਸਟ ਦੇਖੋ ਸਾਇੰਸ ਐਂਡ ਟੈਕਨੋਲੋਜੀ ਦਾ ਜਿਹੜਾ ਪਾਰਟ ਹੈ ਨਾ, ਵੈਸੇ ਉਹ PPSC ਸਪੈਸੀਫਿਕਲੀ ਲਿਖ ਕੇ ਦਿੰਦੀ ਹੁੰਦੀ ਹੈ ਵੀ ਕਈ ਪੇਪਰ ਐਸੇ ਨੇ ਜਿਨ੍ਹਾਂ ਵਿੱਚ ਸਾਇੰਸ ਦੇ ਜਿਹੜਾ ਆਹ ਜਨਰਲ ਸਾਇੰਸ ਬੋਲਦੇ ਆ ਉਹਨੂੰ ਜਨਰਲ ਸਾਇੰਸ ਆਉਂਦੀ ਹੈ, ਜਿਵੇਂ ਫਿਜ਼ਿਕਸ, ਕੈਮਿਸਟਰੀ, ਬਾਇਓ, ਬਟ ਕਈ ਐਸੇ ਇਗਜ਼ਾਮਸ ਹੈ ਜਿਨ੍ਹਾਂ ਵਿੱਚ ਸਾਇੰਸ ਐਂਡ ਟੈਕਨੋਲੋਜੀ ਆਉਂਦੀ ਹੈ। ਬਟ ਕਿਉਂਕਿ ਤੁਹਾਡਾ ਕੁਛ ਛੁੱਟੇ ਨਾ ਅਤੇ ਇਹਦੇ ਵਿੱਚ ਕੁਛ ਵੈਲ ਡਿਫਾਈਨ ਮੈਨਰ ਨਾਲ ਲਿਖਿਆ ਨਹੀਂ ਹੋਇਆ, ਸੋ ਆਪਾਂ ਸਾਇੰਸ ਜਿਹੜੀ ਜਨਰਲ ਸਾਇੰਸ ਉਹ ਤਾਂ ਅੱਛੇ ਤਰੀਕੇ ਨਾਲ ਕਰਾਂਗੇ। ਬਾਕੀ ਸਾਇੰਸ ਐਂਡ ਟੈਕ ਦੇ ਵਿੱਚੋਂ ਜਿਹੜਾ ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਨੇ ਜਿਨ੍ਹਾਂ ਉੱਪਰ ਤੁਹਾਨੂੰ ਪੇਪਰ 'ਚ ਪੁੱਛਿਆ ਜਾ ਸਕਦਾ, ਆਪਾਂ ਉਹ ਵੀ ਕਵਰ ਕਰ ਲਾਂਗੇ, ਠੀਕ ਹੈ, ਜਿਵੇਂ ਤਾਂ ਕਿ ਤੁਹਾਡਾ ਕੁਛ ਛੁੱਟੇ ਨਾ ਅਤੇ ਤੁਸੀਂ ਉੱਥੇ ਕੁਸ਼ਚਨ ਨੂੰ ਅਟੈਂਪਟ ਕਰ ਪਾਓ। ਉਹ ਤੋਂ ਬਾਅਦ ਨੈਕਸਟ ਹੁਣ ਗੱਲ ਕਰਦੇ ਹਾਂ ਆਪਾਂ ਇਕਨੋਮਿਕਸ ਦੀ। ਦੇਖੋ ਅਗਰ ਮੈਂ ਇਕਨੋਮਿਕਸ ਦੀ ਗੱਲ ਕਰਾਂ, ਇਕਨੋਮਿਕਸ ਦੇ ਵਿੱਚ ਜਿਵੇਂ 5-year ਪਲਾਨ, ਠੀਕ ਹੈ, ਬੈਂਕਿੰਗ ਹੋ ਗਿਆ, ਬੈਂਕਿੰਗ ਦੇ ਵਿੱਚ RBI ਬਹੁਤ ਇੰਪੋਰਟੈਂਟ ਟੋਪਿਕ ਹੈ। ਉਹ ਤੋਂ ਬਾਅਦ ਨੈਕਸਟ ਜਿਵੇਂ ਆਪਣੇ ਕੋਲ ਬੈਲੈਂਸ ਆਫ ਟ੍ਰੇਡ ਹੋ ਗਿਆ, ਬੈਲੈਂਸ ਆਫ ਪੇਮੈਂਟ ਹੋ ਗਿਆ, ਠੀਕ ਹੈ, ਕੁਛ ਟੈਕਸਿਸ ਦੇ ਬਾਰੇ ਇੰਪੋਰਟੈਂਟ ਚੀਜ਼ਾਂ ਜੋ ਵੀ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ, ਜਿਵੇਂ GST। ਉਸ ਤੋਂ ਇਲਾਵਾ ਕੁਛ ਹੋਰ ਇੰਪੋਰਟੈਂਟ ਜਿਵੇਂ ਬੋਂਡਸ ਦੇ ਉੱਪਰ ਕੁਸ਼ਚਨ ਆ ਜਾਂਦਾ ਹੈ, ਠੀਕ ਹੈ। ਸੋ ਮਤਲਬ ਇਕਨੋਮਿਕਸ ਦੇ ਵਿੱਚ ਜਿੰਨਾ ਵੀ ਇੰਪੋਰਟੈਂਟ ਪਾਰਟ ਹੈ, ਜਿਹੜੇ ਜਿਹੜੇ ਟੋਪਿਕਸ 'ਚੋਂ ਕੁਸ਼ਚਨ ਪੁੱਛੇ ਜਾਂਦੇ ਆ, ਉਹ ਸਾਰਾ ਓਵਰਆਲ ਆਪਾਂ ਕਵਰ ਕਰਾਂਗੇ। ਅਤੇ ਇਹਦੇ ਵਿੱਚ ਆਪਾਂ ਨਾਲ ਹੀ ਇੰਟਰਨੈਸ਼ਨਲ ਔਰਗਨਾਈਜੇਸ਼ਨ ਜਿਹੜੀਆਂ ਇੰਪੋਰਟੈਂਟ ਇੰਪੋਰਟੈਂਟ ਹੈ, ਜਿਨ੍ਹਾਂ ਉੱਪਰ ਪੇਪਰ 'ਚ ਕੁਸ਼ਚਨ ਪੁੱਛ ਲੈਂਦੇ ਆ, ਉਹ ਸਭ ਵੀ ਦੇਖਾਂਗੇ। ਓਕੇ, ਕਰੰਟ ਜਿਹੜਾ ਇਹਦਾ ਕਰੰਟ ਦਾ ਪਾਰਟ ਆ, ਤੁਹਾਡਾ ਕਰੰਟ ਅਫੇਅਰ 'ਚ ਹੀ ਕਵਰ ਹੋ ਜੂਗਾ। ਬਾਕੀ ਓਵਰਆਲ ਜਿਹੜਾ ਸਟੈਟਿਕ ਪਾਰਟ ਇੰਪੋਰਟੈਂਟ ਹੈ ਇਕਨੋਮਿਕਸ ਦਾ, ਉਹ ਆਪਾਂ ਸਾਰਾ ਇਹਦੇ ਵਿੱਚ ਕਵਰ ਕਰਾਂਗੇ। ਓਕੇ।
और तो बाद नेक्स्ट हूँ मैं गल करना चाहनी है पंजाब जीके दी। देखो पंजाब जीके सब तो पहला मैं जोग्राफी की गल करा तो जोग्राफी दे विच सब तो पहला तो जिवें पंजाब दे बारे जिहड़े भी इंपोर्टेंट फैक्ट्स हैं ठीक है कि पंजाब की बाउंड्री कि स्टेट्स नाल टच होंदी है किन्ने डिवीजनस हैं पंजाब की जिहड़ी डिस्ट्रिक्ट्स हैं उन्हां उपर क्वेश्चन आ जांदे हैं सो आपां ओवरऑल वो सब चीज़ां देखांगे। उस तो इलावा जिवें पंजाब के जिहड़े रिवर्स हैं उन्हां उपर भी बहुत क्वेश्चन आते हैं वो देखांगे। मेजरली जो भी इंपोर्टेंट चीज़ा रिलेटिड है पंजाब जोग्राफी नाल वो सब कवर करांगे। उस तो इलावा नैक्सट पंजाब की हिस्टरी देखांगे जिवें गुरु जी वाले टॉपिक तो स्टार्ट करके ठीक है सिख गुरुज वाला जो टॉपिक है बाकी पंजाब की जो डिवीजन हुई उत्थे तक सारा कुछ देखांगे आपां मेजर जो भी पोर्शन है जो भी चीज़ा ने ठीक है। उस तो बाद नैक्सट पंजाब का कल्चर देखांगे पूरा जो भी टॉपिक्स पंजाब के कल्चर के विच इनकलूड ने ठीक है जिमें कि नॉवल्स केड़ी किने लिखी। उस तो इलावा म्यूजिकल इंस्ट्रूमेंट्स के उपर क्वेश्चन आ जाता है डांस फॉर्म के उपर क्वेश्चन आ जाता है भी केड़ा डांस कौन परफॉर्म करता है ऑर्नामेंट्स हो गए तो इस तो इलावा प्लेसिस उपर मोन्यूमेंट्स उपर सो ऐसे क्वेश्चन आते हैं वो आप सारे कवर करांगे पंजाब जीके दे विच ठीक है। दैन जिहड़ा पंजाब की इकोनमी है उहदे विच जो भी चीज़ें इंपोर्टेंट है पंजाब की इकोनमी नूं लैके कि जिवें स्कीम्स वगैरह हो गई ठीक है वह सब आप देखांगे। ओके सो ओवरऑल पंजाब जीके का भी थोड़ा सारा मेजर पार्ट है जिहड़ा वो कवर हो जाऊगा कोर्स के। सो आई होप हूँ जो अपना स्टैटिक पार्ट है 80 मार्क्स का थोड़ा सारा समझ आ गया होगा कि आप चीज़ा कवर करा। नैक्सट हूँ गल कर दी मैं रीजनिंग की। देखो रीजनिंग नू थ्री पार्ट्स डिवाइड कर सकते हैं वर्बल रीजनिंग नॉन वर्बल रीजनिंग लॉजिकल। ये सब तो इंपॉर्टेंट पार्ट है जोड़ा वो हैगा वर्बल रीजनिंग। सो हूँ अपने जो 80 मार्क्स के आना से गल कर ली हूँ नैक्सट जो 40 मार्क्स का थोड़ा बच गया पोर्शन वो गल करते हैं। सब तो पहले ये है रीजनिंग। रीजनिंग नू थ्री पार्ट्स डिवाइड कर सकते हैं लॉजिकल वर्बल नॉन वर्बल। देखो ये ना आप मेजरली जिमें मैं लॉजिकल डिडक्शन की गल करा तो ये सब तो इंपॉर्टेंट टॉपिक जोड़ा है स्टेटमेंट कंकलूजन तो लॉजिक ये वाले टॉपिक सब तो इंपॉर्टेंट है ठीक है। सो मतलब तुम बाकी के टॉपिक्स छड़ सकते हो जिमें तुम पढ़ रहे हो बट इन्हों उपर बहुत ध्यान देना मतलब ये तो थोड़ा आने ही चाहिए ने। सो ये कोर्स आप सारे टॉपिक्स देखा ठीक है बट ज़्यादा फोकस अपना लॉजिक ते स्टेटमेंट कंक्लूजन वाले टॉपिक ते रहेगा। छड़ना अपने कुछ नहीं क्योंकि पेपर कितों भी कुछ भी पा देंगे ने पीपीएससी का यह सबूल है कि जो पहला पाते हैं कई बार उन्होंने बिल्कुल ओपोजिट कर देंगे जिमें कई ऐसे पेपर तुम देखोगे पीपीएससी के कि उन्होंने पजल्स बहुत क्वेश्चन पाए हुए हैं बट कई ऐसे भी पेपर ने जिदे स्टेटमेंट कंकलूजन के इन्ने सारे क्वेश्चन पाते कई पेपर ऐसे होंगे जिदे क्वेश्चन ही नहीं आया स्टेटमेंट कंकलूजन का सो कुछ पता नहीं लगता भी कितों पा दें। सो कुछ छड़न का फायदा नहीं है कवर सारा कुछ करना है बट मेजर थोड़ा मैं दस रहा कि इंपॉर्टेंट आ है ठीक है। बाकी आप जिमें स्टेटमेंट आर्ग्यूमेंट स्टेटमेंट अजम्पशन स्टेटमेंट कोर्स ऑफ एक्शन कॉज ऑफ इफेक्ट रीजनिंग थीम डिटेक्शन ड्राइविंग कंकलूजन फ्रॉम पैसेज तो वैसे कदम भी अच्छा क्वेश्चन नहीं आया सो ये टॉपिक छड़ सकते हो। थीम डिटेक्शन तो भी कदम क्वेश्चन नहीं आया ठीक है। बाकी जो टॉपिक्स ने यह इंपॉर्टेंट ने इन्होंने क्वेश्चन आ जाते हैं सो आप इन्हों कवर करा। और तो बाद नैक्सट वर्बल रीजनिंग। वर्बल रीजनिंग दे विच एनालॉगी दैन सीरीज कंप्लीशन टेस्ट ऑन अल्फाबैट्स रैंकिंग डायरेक्शन सेंस टेस्ट क्लासीफिकेशन डाटा सफिशेंसी अल्फा न्यूमेरिक सीक्वेंस पजल पजल टेस्ट हो गया ब्लड रिलेशन कोडिंग डिकोडिंग एसर्शन रीजनिंग अर्थमैटिक रीजनिंग ऑपरेशन ऑफ मैथमैटिक्स वैन डायाग्राम्स वर्ड सीक्वेंस मिसिंग कैरेक्टर्स ये सारे आप टॉपिक्स देखांगे ठीक है। ये अगर मैं सब तो इंपॉर्टेंट टॉपिक्स की गल करा एनालॉगी भी है बिकॉज उस भी क्वेश्चन आ जाता है सीरीज भी आ जाता है एक अद्धा क्वेश्चन अल्फाबैट्स के उपर आ जाता है रैंकिंग हो गया डायरेक्शन हो गया ठीक है क्लासीफिकेशन के उपर भी एक अद्धा आ जाता है दैन डाटा सफिशेंसी अल्फा न्यूमैरिक पजल टेस्ट ब्लड रिलेशन कोडिंग डिकोडिंग ये ऐसे ने यह बहुत ज़्यादा इंपॉर्टेंट टॉपिक्स हैं जोड़े इधर वाले ने उन्होंने कद कदार आ जाता क्वेश्चन कदे कदे नहीं भी आता मिसिंग कैरेक्टर्स भी इंपॉर्टेंट कैटेगरी मैं इनकलूड करूँगी ठीक है। और तो बाद आप कोर्स सारे देखांगे टॉपिक्स। दैन नैक्सट है नॉन वर्बल रीजनिंग। नॉन वर्बल रीजनिंग दे विच जिमें पेपर फोल्डिंग पेपर कटिंग क्यूब डाइसिस वाटर इमेज मिरर इमेज इन्हों की प्रोबेबिलिटी बहुत घट है कि इन्हों उपर पेपर च क्वेश्चन आन ठीक है बट आपने छड़ना नहीं इसलिए यह सारे टॉपिक्स में भी आप एक बार गो थ्रू करांगे ताकि पेपर च थोड़ा क्वेश्चन आंदा तो तुसीं उत्थे अटैम्प्ट कर पाओ। ओके इस तो इलावा दो होर टॉपिक्स ने क्लॉक्स एंड कैलेंडर इनू तुसी मैथ भी काउंट कर सकते हो ठीक है या फिर तुसी इनू
रीजनिंग च भी काउंट कर सकते हो, ये दो भी आप जो टॉपिक्स ने कवर करा। उस तो बाद नैक्सट है मैथ्स। मैथ्स के टॉपिक्स जोड़े कवर करा, एज, एवरेज, परसेंटेज, टाइम एंड वर्क, चेन रूल, वेजिज हो गया। उस तो बाद दैन टाइम एंड डिस्टेंस, ये बोट्स हो गए, ट्रेन वाले क्वेश्चन हो गए। दैन डाटा इंटरप्रिटेशन, पाई चार्ट हो गया, बार ग्राफ हो गया, नंबर सिस्टम, एच सी एफ, एल सी एम, प्रॉफिट एंड लॉस, रेशो प्रपोर्शन, अरथमैटिक रीजनिंग। रीजनिंग तो मैथ्स दोनों ची आती है, सो मैं दोनों लिखा है। दैन एलीगेशन मिक्सचर। ओके, सो ये जड़े ने ये इंपॉर्टेंट टॉपिक्स हैं, मेजर टॉपिक्स है जिन्हें पूछा जाता है। बाकी ए पी जी पी, प्रोबेबिलिटी, परमुटेशन, कॉम्बीनेशन, एरिया, अलजैबरा, क्लॉक, कैलेंडर, ये ऐसे टॉपिक्स इन्हों में कदे कदार क्वेश्चन पूछ लेंगे ने। जो आ वाले टॉपिक्स ने, क्लॉक कैलेंडर तो थोड़ा मैं पहला दस चुकी हूँ, तो आप करा। बाकी जो ये वाले टॉपिक्स हैं इन्हों आप बेसिक बेसिक इन्हों का कवर करा, ताकि अगर पेपर क्वेश्चन आ जाए तो तुम उत्थे अटैम्प्ट कर। ओके, सो मैं अपनी तरफ तो पूरी कोशिश की है कि यह कोर्स थोड़ा इस तरीके का प्रोवाइड करवाव कि थोड़ा एग्जाम क्रैक हो सके। सो मेरी तरफ तो ऑल द बेस्ट एंड थैंक्स फॉर वॉचिंग।